ओके जी, सो अज असी जस्ट गल करनी है सुखमनी साहिब बाबत। जिवें असी कई वारी असी पाठ करते हैं, तंग होंगे हैं, कुछ बनता नहीं। सो एक वधिया ट्रामा थेरेपी तो टेक्निक हैगी है जिड़ी असी कहने हैं फ्लैश। सो अज वीडियो हैगा जस्ट सुखमनी साहिब एंड फ्लैश। सो एक बहुत तकड़ी थेरेपी हैगी है जिड़ी असी गुरबाणी साढ़े दिमाग में काफ़ी वधिया बैलेंस कर सकती है। पर जिहड़ा आदमी वाहवा दुखी है, बहुत दुख कलेश वेखे है, बहुत प्रॉब्लम वेखे है, नशा शराब शायद प्रॉब्लम चलती है, आदमी का दिमाग टिकता नहीं। तो जे पाठ से ध्यान नहीं टिकता फिर असर घट जाता। सो एक टेक्निक हैगी है फ्लैश, वो मैं पंजाबी मैं एक वक्रा वीडियो बनाया, पर अज मैं डिस्क्राइब करूँगा किस तरह सुखमनी साहिब के फ्लैश असी कर सकते हैं। सो सुखमनी साहिब के विच 14 24 अष्टपदियाँ, 24 अष्टपदी, हर अष्टपदी के विच 8 पौड़ियाँ। सो टेक्निक की है, जस्ट जदों सुखमनी साहिब का पाठ करना पहला शुरू करना एक पेपर ते तुसी आप दे जड़ियां दुख वगैरह हैगियां वो लिख दो, जेडे मन विच तुहानू पिछले 24 घंटे तो ट्रिगर हैगी है, जां किसी ने कुछ कहा सुनिया तुसी औखे हैं, वो पेपर ते लिख लो, क्योंकि ते पेपर ते लिख लो ते पासे रख लो। फिर शुरू कर लो सुखमनी साहिब। शुरू हुंदा श्लोक नाल, आदि गुरु नमः जुगाद गुरु नमः सतगुरु नमः श्री गुरुदेव ए नमः। ते फिर पहली पौड़ी शुरू है, फिर तुसी करना पहली पौड़ी तो बाद ट्रिपल ब्लिंक। ट्रिपल ब्लिंक एवें हुंदा छेती, कई एवें एवें करते हैं कई जस्ट थोड़ा पर छेती करना चाहिए 3 to 5 times। हर पौड़ी 3 to 5 times ट्रिपल ब्लिंकिंग करनी है, उहदे नाल जिहड़ा पाठ है वह दुखां दे नाल कंबाइन होने लग जाता। जे असीं हौली करते हैं घट हुंदा, सो असीं छेती 3 वारी ट्रिपल ब्लिंक करना, ते फिर नैक्सट पौड़ी, वो पौड़ी एंड होगी जो नानक आ गया ट्रिपल ब्लिंक। सो 8 वारी ट्रिपल ब्लिंक करना एक अष्टपदी विच, ते फिर जो अष्टपदी ते आ गया तुसी पहला श्लोक तो पहला तुसी आप पेपर जस्ट निगाह मारना, ते आप पेपर ते जरूर एक चीज लिखनी है, वाहिगुरु जी ठीक कर दो, इनू मिनी अरदास समझ लो, आ प्रॉब्लम्स है वाहेगुरु जी ठीक कर लो। बाला लंबा प्रोग्राम नहीं लिखना है, जस्ट पॉइंट्स, मेन पॉइंट्स लिखने हैं, 3 4 चीज़ा। जे आदमी नशा शराब छड़ना चाहता है उन्हें पल उठता है, वह भी लिख सकता है, मेरा पल बड़ा उठता है, वाहेगुरु ठीक कर दो जी जड़ा तो, रूट तो, दिस इज वेरी इंपॉर्टेंट, रूट तो, बिकॉज आदमी नूं पता नहीं होंदा रूट कित्थे है, जड़ कित्थे है प्रॉब्लम दा। शायद वो दुखी है, उन्हें नींद नहीं आती, पर आदमी नूं पता नहीं उन्हें नींद क्यों नहीं आती, 1 2 साल बाद शायद पता लगू, कई बार पता भी नहीं लगता, पर तुसीं देख सकते हैं स्लीप प्रॉब्लम, वाहिगुरु जी ठीक कर दो जड़ां तों, ते फिर वाहिगुरु आपे ठीक कर दूगा जड़ां तों। सो तुसीं श्लोक तो पहला पेपर निगाह मार लो, छेती पढ़ लो, ते फिर दोबारा दूजी अष्टपदी शुरू करो, हर पौड़ी ट्रिपल ब्लिंक, जो नानक होंदा ट्रिपल ब्लिंक कर दो, नैक्सट पौड़ी शुरू करो ट्रिपल ब्लिंक, नैक्सट पौड़ी ट्रिपल ब्लिंक। जो दूजी अष्टपदी ते पहुंच गए श्लोक तो पहला आप पेज दोबारा पढ़ो, ए हुण तुहानूं घट तंग करूगी माड़ा, जो छेती पढ़ो
ਕੋਈ ਸਮਝਣ ਦੀ ਲੋੜ ਨਹੀਂ, ਕੁਛ ਨਹੀਂ ਲੋੜ ਨਹੀਂ, ਜਸਟ ਛੇਤੀ ਪੜੋ ਤੇ ਵਾਪਸ ਆ ਜਾਓ ਇੱਥੇ, ਫਿਰ ਦੂਜੀ ਅਸ਼ਟਪਦੀ ਸ਼ੁਰੂ। ਇੱਕ ਪੌੜੀ ਬਾਅਦ ਟ੍ਰਿਪਲ ਬਲਿੰਕ, ਟ੍ਰਿਪਲ ਬਲਿੰਕ, ਟ੍ਰਿਪਲ ਬਲਿੰਕ, ਤੇ ਫਿਰ ਆ ਵਾਪਸ ਆ ਜਾਓ ਤੀਜੀ ਅਸ਼ਟਪਦੀ ਸਲੋਕ ਤੋਂ ਪਹਿਲਾਂ, ਤੇ ਫਿਰ ਇੱਥੇ ਵਾਪਸ। ਜਦੋਂ ਅਸੀਂ ਇਸ ਤਰ੍ਹਾਂ ਬਾਰ ਬਾਰ ਕਰਦੇ ਹਾਂ, ਅਸੀਂ ਮੇਰੀ ਪੰਜਾਬੀ, ਮੈਂ ਬਾਬਾ ਡੂੰਗਾ ਕਿਸੇ ਦੀ ਥੈਰੇਪੀ ਕਰ ਨਹੀਂ ਸਕਦਾ, ਪਰ ਤੁਸੀਂ ਆਪਦੀ ਥੈਰੇਪੀ ਆਪ ਕਰ ਸਕਦੇ ਹਾਂ ਇਹ ਤਰੀਕੇ ਦੇ ਨਾਲ, ਕਿਉਂਕਿ ਗੁਰੂ ਸੁਖਮਨੀ ਸਾਹਿਬ ਸਾਰੇ ਪਾਠਾਂ ਨਾਲੋਂ ਇਹ ਬਹੁਤ ਇਹ ਕੰਮ ਲਈ ਵਧੀਆ ਹੈ। ਇਹ ਸ਼ਾਂਤ ਕਰ ਦਿੰਦਾ, ਇਹ ਦੁੱਖ ਕਲੇਸ਼ ਖਤਮ ਕਰ ਦਿੰਦਾ। ਜਿਹੜਾ ਨਸ਼ੇੜੀ ਬੰਦਾ ਜਾਂ ਸ਼ਰਾਬੀ ਬੰਦਾ ਜਾਂ ਜਿਹੜਾ ਸਿਰ ਕਾਫੀ ਵਾਰੀ ਭੰਨਿਆ ਜਾਂ ਕਾਫੀ ਦੁਖੀ ਆਦਮੀ, ਰੇਡੀਆਂ ਵਾਸਤੇ ਬਹੁਤ ਵਧੀਆ, ਫੈਮਲੀਜ਼ ਵਾਸਤੇ ਬਹੁਤ ਵਧੀਆ। ਬੰਦੇ ਨੇ ਬਹੁਤ ਚੀਜ਼ਾਂ ਕੀਤੀਆਂ, ਤੰਗ ਬਹੁਤ ਕੀਤਾ, ਫੈਮਲੀ ਨੂੰ ਜ਼ਰੂਰਤ ਹੈ, ਇਹ ਸਿਸਟਮ ਨਾਲ ਹੀਲ ਹੋ ਸਕਦਾ। ਜਸ ਦੁੱਖ ਮੇਰਾ ਬੰਦੇ ਨੇ ਇਹ ਕੀਤਾ ਉਹ ਕੀਤਾ ਹੈ ਨਾ, ਪਰ ਇੱਥੇ ਬਾਟਮ 'ਤੇ ਵਾਹਿਗੁਰੂ ਠੀਕ ਕਰੋ ਜੀ ਰੂਟਾਂ ਤੋਂ। ਇਹ ਜਦੋਂ ਅਸੀਂ ਕਰਦੇ ਹਾਂ ਫਲੈਸ਼ ਨਾਲ, ਅਤੇ ਜੇ ਤੁਸੀਂ ਇਹ ਤਕੜਾ ਕਰਨਾ ਜਸ ਗੁਟਕਾ ਇੱਥੇ ਨੇੜੇ ਅੱਖਾਂ ਦੇ ਕਰ ਲਓ ਅਤੇ ਜਸ ਅੱਖਾਂ ਨਾਲ ਮੂਵ ਕਰ ਲਓ, ਉਹਦੇ ਨਾਲ ਤੁਹਾਡਾ ਧਿਆਨ ਹੋਰ ਵੱਧ ਸਕਦਾ। ਧਿਆਨ ਦੀ ਗੱਲ ਹੈ, ਅਤੇ ਜਦੋਂ ਤੁਹਾਡਾ ਧਿਆਨ ਬਣਨ ਲੱਗ ਪਿਆ, ਦੁੱਖ ਕਾਫੀ ਘੱਟ ਗਏ, ਫਿਰ ਤੁਸੀਂ ਜਸ ਨੋਰਮਲ ਸੁਖਮਨੀ ਸਾਹਿਬ ਕਰ ਸਕਦੇ ਹਾਂ ਕੋਈ ਬਲਿੰਕਿੰਗ ਤੋਂ ਬਿਨਾਂ। ਪਰ ਇਹ ਹੈਗਾ ਜਿਹੜਾ ਆਦਮੀ ਦੁਖੀ ਹੈ, ਜਿਹੜਾ ਪਾਠ ਕਰਦਾ ਪਰ ਕੋਈ ਅਸਰ ਨਹੀਂ ਪੈਂਦਾ, ਇਹ ਬਹੁਤ ਹੁੰਦਾ। ਮੈਂ ਪਾਠ ਕੀਤਾ ਕੋਈ ਅਸਰ ਨਹੀਂ ਹੋਇਆ, ਕਿਉਂ ਕਰੀਏ, ਟਾਈਮ ਕਿਉਂ ਵੇਸਟ ਕਰੀਏ, ਬਹੁਤ ਮੈਨੂੰ ਲੋਕ ਦੱਸਦੇ ਹੁੰਦੇ ਆ, ਪਰ ਪ੍ਰੋਬਲਮ ਪਾਠ ਦੀ ਨਹੀਂ, ਪ੍ਰੋਬਲਮ ਹੈਗਾ ਧਿਆਨ ਦਾ। ਸੋ ਅਸੀਂ ਸਾਈਕੋਲੋਜੀਕਲ ਟੈਕਨੀਕ ਫਲੈਸ਼ ਵਰਤਦੇ ਹਾਂ, ਟ੍ਰਿਪਲ ਬਲਿੰਕਿੰਗ ਵਾਲੀ ਅਤੇ ਆਈ ਮੂਵਮੈਂਟਸ ਵਾਲੀ, ਅਤੇ ਉਹਦੇ ਨਾਲ ਠੀਕ ਹੋ ਜਾਂਦੇ। ਸੋ ਨਾਮ ਦੇ ਵਿੱਚ ਸਵੇਰੇ ਸੁਖਮਨੀ ਸਾਹਿਬ ਦਾ ਪਾਠ ਹੁੰਦਾ, ਇਸ ਤਰ੍ਹਾਂ ਕਰਿਆ ਕਰੋ, ਫਿਰ ਤੁਸੀਂ ਛੇਤੀ ਰਿਕਵਰੀ ਵਿੱਚੋਂ ਆਉਣਗੇ। ਜੇ ਤੁਹਾਡਾ ਫੈਮਲੀ ਮੈਂਬਰ ਨਵਾਂ ਇੱਥੇ ਆਇਆ, ਇਸ ਤਰ੍ਹਾਂ ਤੁਸੀਂ ਕਰ ਲਓ, ਉਹ ਛੇਤੀ ਤੁਸੀਂ ਸ਼ਾਂਤ ਹੋ ਜਾਓਗੇ। ਇੱਕ ਮਹੀਨਾ ਤੋਂ ਬਾਅਦ ਬਹੁਤ ਵੱਡਾ ਫਰਕ ਪਿਆ। ਮੈਂ ਵੇਖਿਆ ਲੋਕ ਬਹੁਤ ਦੁਖੀ, ਬਹੁਤ ਟਾਈਮ ਦੇ, ਬਹੁਤ ਚੀਜ਼ਾਂ, ਜੇ ਉਹ ਆਨੈਸਟਲੀ ਕਰਦੇ ਆ, ਬਿਕੋਜ਼ ਜੇ ਤੁਸੀਂ ਕੋਈ ਐਫਰਟ ਨਹੀਂ ਪਾਉਂਦੇ ਇਹਦੇ, ਜੇ ਤੁਸੀਂ ਸੱਚਾਈ ਨਹੀਂ ਲਿਖਦੇ ਇਹਦੇ 'ਤੇ ਪੇਪਰ 'ਤੇ, ਫਿਰ ਉਹਨਾਂ ਕੀ ਅਸਰ ਪਊਗਾ। ਹਰ ਅਸ਼ਟਪਦੀ ਤੋਂ ਪਹਿਲਾਂ ਤੁਸੀਂ ਆਹ ਪੇਪਰ ਪੜ੍ਹਨਾ, ਉਹਦੇ ਨਾਲ ਦਿਮਾਗ ਜਿਹੜਾ ਦੁੱਖ ਹੈਗਾ ਉਹ ਰਿਫਰੈਸ਼ ਹੋ ਜਾਂਦਾ। ਜਿਵੇਂ ਅਸੀਂ ਕਹਿੰਦੇ ਹਾਂ, ਜੇ ਕੁਛ ਟੇਬਲ 'ਤੇ ਨਹੀਂ ਰੱਖਦਾ ਉਹ ਕੋਈ ਹੋਰ ਲੈ ਨਹੀਂ ਸਕਦਾ। ਜੇ ਅਸੀਂ ਕੁਛ ਕਿਸੇ ਨੂੰ ਦਿੰਦੇ ਹਾਂ ਫਿਰ ਉਹ ਦੁੱਖ ਲੈ ਸਕਦਾ। ਜੇ ਅਸੀਂ ਗੁਰੂ ਨੂੰ ਸਾਡੇ ਦੁੱਖ ਦੇ ਦੱਸ ਸਕਦੇ ਹਾਂ ਫਿਰ ਹੀ ਗੁਰੂ ਲਊਗਾ। ਗੁਰੂ ਨੂੰ ਸਾਰਾ ਦੁੱਖ ਪਤਾ, ਪਰ ਜੇ ਅਸੀਂ ਅੰਦਰ ਲੁਕੋਏ ਉਹ ਕਹੂਗਾ ਇਹ ਹੁਣ ਅਜੇ ਤਿਆਰ ਨਹੀਂ, ਮੈਂ ਦੁੱਖ ਲੈਣ, ਇਹਦੇ ਦੁੱਖ ਕੱਢਣ ਵਾਸਤੇ ਤਿਆਰ ਨਹੀਂ ਹੈਗਾ, ਅਤੇ ਗੁਰੂ ਨੇ ਕੁਛ ਨਹੀਂ ਕਰਨਾ। ਸੋ ਪੇਪਰ 'ਤੇ ਤੁਸੀਂ ਆਪਦੇ ਦੁੱਖ ਲਿਖ ਸਕਦੇ ਹਾਂ, ਜਸਟ ਪ੍ਰੈਕਟਿਸ, ਟਰਾਈ ਕਰੋ, ਜਸਟ ਵੇਖ ਲਓ। ਜੇ ਕੰਮ ਕਰਦਾ ਕੋਈ ਮਾੜਾ ਦੁੱਖ ਰੱਖ ਦਿਓ ਪੇਪਰ 'ਤੇ, ਅਤੇ ਜਸਟ ਵੇਖ ਲਓ ਸਿਸਟਮ ਕੰਮ ਕਰਦੇ, ਫਿਰ ਤੁਸੀਂ ਹੋਰ ਔਖੇ ਦੁੱਖ, ਹੋਰ ਔਖੇ ਦੁੱਖ ਉਹ ਛਿੱਲੇ ਜਾਂਦੇ। ਜਿਵੇਂ ਅਸੀਂ ਪਿਆਜ਼ ਹੈਗਾ, ਪਿਆਜ਼ ਦੇ ਕਈ ਲੈਣ ਹੁੰਦੇ ਆ, ਜਦੋਂ ਅਸੀਂ ਹਰ ਅਸ਼ਟਪਦੀ ਕਰਦੇ ਹਾਂ ਦੁੱਖ ਛਿੱਲੇ ਜਾਂਦੇ ਆ, ਪਰ ਇਹ ਜਿਹੜਾ ਪਿਆਜ਼ ਹੈਗਾ ਬਹੁਤ ਵੱਡਾ ਅਤੇ ਕਈ ਹੈਗੇ ਆ। ਪਰ ਇਹ ਸਿਸਟਮ ਨਾਲ ਜੇ ਤੁਸੀਂ ਮਹੀਨਾ ਕੁ ਵਾਸਤੇ ਬਹੁਤ ਧਿਆਨ ਨਾਲ ਕਰਦੇ ਹਾਂ, ਇਹ ਬਹੁਤ ਹੀਲ ਹੋ ਸਕਦਾ। ਇਹ ਪਾਠ, ਇਹੋ ਜਿਹਾ ਸਿਸਟਮ ਤੁਸੀਂ ਜਪਜੀ ਸਾਧਨਾ ਕਰ ਸਕਦੇ ਹਾਂ, ਇੱਕ ਦੋ ਪੌੜੀ ਬਾਅਦ ਟ੍ਰਿਪਲ ਬਲਿੰਕ, ਤਿੰਨ ਚਾਰ ਪੌੜੀਆਂ ਬਾਅਦ ਪੇਜ ਪੇਪਰ ਪੜ੍ਹੋ। ਇਹ ਤੁਸੀਂ ਜੇ ਕੋਈ ਹੋਰ ਧਰਮ ਤੋਂ ਹੈਗਾ ਉਹਦੇ ਨਾਲ ਤੁਸੀਂ ਵੀ ਕਰ ਸਕਦੇ ਹਾਂ। ਜੇ ਤੁਸੀਂ ਤੁਹਾਡੇ ਕੋਲ ਕੋਈ ਫਲੈਸ਼ ਵਾਲਾ ਹੈਗਾ ਮੰਤਰ ਜਿਹੜਾ ਤੁਸੀਂ ਬਣਾਇਆ ਜਿਹੜੇ ਨਾਲ ਧਿਆਨ ਬਹੁਤ ਲੱਗ ਜਾਂਦਾ, ਫਿਰ ਵੀ ਤੁਸੀਂ ਐਵੇਂ ਕਰ ਸਕਦੇ ਹਾਂ, ਪਰ ਕਰੋ ਜ਼ਰੂਰ। ਸੋ ਇਹ ਹੈਗਾ ਸੁਖਮਨੀ ਸਾਹਿਬ ਕਿਸ ਤਰ੍ਹਾਂ ਅਸੀਂ ਸਵੇਰੇ ਕਰਦੇ ਹਾਂ। ਕੋਈ ਕੁਐਸਚਨ? ਸਾਰੀ ਗੱਲ ਸਮਝਾਤੀ, ਸਮਝ ਗਏ ਜੀ? ਥੈਂਕ ਯੂ ਜੀ।